जय जय जगकारन। सृष्ट उबारन मम प्रतपारन। जय ते गंग जय जय जग कारण सृष्ट उबारन मम प्रतपारन। जय ते गंग जय ते गंग जय जय जग कारण सृष्ट उबारन मम प्रतपारन। जय ते गंग जय ते गंग। Sarnam
संत करणं दुर्मत दरणं इलवेख हरणं पास शरणं जय जय जग कारण सृष्टि उपारण मम प्रतिपारण जय ते गंग जय ते गंग जय जय जग कारण सृष्टि उपारण मम प्रतिपारण तू ही तबर तलवार
नाम तिहारो जो जपें भये सिंध पाप पार भये सिंध पाप पार मुहीन शानी जिंदगी आज तुही जग पीर आज तुही जग पीर Gagardan
गाची महा गज गाचे सागरदम सूरम कागरदम कोपं पागरदम परमं रणं पाव रूपं सागरदम शास्त्रं जागरदम क्यारे बागरदम वीरं दागरदम डकारे उही निशानी जीत की चागरदम चौपे चागरदम चौपे बागरदम वीरं मागरदम मारे तनम तेजस्तीरं शागरदन शोही सुरे पैछड़ाके तागरदन तीरं तुपं कड़ाके गागरदन गुमाए गज्जैग हीरं सागरदन संखं नागरदन नफीरं बागरदन बाजे बजे वीर खेतं नागरदन नाचे सो भूत प्रेतं तागरदंग तीरं बागरदंग पाणं कागरदंग काती कटारी कृपाणं नागरदंग नादं बागरदंग बाजे सागरदंग सूरं रागरदंग राजे सागरदंग संखं नागरदंग वीरं गागरदंग माये गज्जैग हीरं नागरदंग नगारे बागरदंग बाजे जागरदंग जोदा गागरदंग गाजे तुम्हें निशानी जीत की आज तुम्हें जग वीर आज तुम्हें जग वीर तुम्हें निशानी जीत की आज तुम्हें जग वीर आज तुम्हें जग वीर तू ही निशानी जीत की जुरे जंग जोरं करे जुद कोरं जुरे जंग जोरं करे जुद कोरं कृपा नित दयालं सदायं कृपालं तरुण देगं जनघड़ बेगं चरड़ चमके झरड़ चमके जरड़ जोतं किरड़ त्रोतं जरड़ जूजे लरड़ लूजे तू ही निशानी जीत की एक ओंकार श्री वाहेगुरु जी की फतेह है श्री भगवती जी सहाय अस्तोत्र श्री भगवती जी का पातशाही दसवीं भुजंग प्रयात छंद नमो श्री भगवती बडाली सरोही करे एक ते द्वै सुपट हाथ सोही नमो लोक पुत्री अशोह ग्रहंती नमो जीव ज्वाला मुखी ज्यो बुलंती महामान की पान गंगा तरंगी फिर समोहे मोख दाती अभंगी नमो एक तरवार श्री काग खंडा महारुद्र रूपा विरूपा प्रचंडा महातेज खंडा दुखंडा दुखारा महासत्रवान को महाभीम आरा तू ही निशानी जीत की महाकाल की कारकाकार के दंग महाविग्रही वृद्धदासिद उदम महापत्नी तू कलपले कालकारी महास्त्र तू ही सत्रहारी महाकाल की महाकाल की लाड पिटराल पीमंग पीमंग बही तास मुशंकरे सत्र कीमंग
महा तेज की तेजता तेजवंती प्रजा खंडनी दगनी संतरहंती महावीर विद्या महाभीम रूपंग महावीर मैं तीर दाती अनुपंग तू ही सैब पट्टा महाकाल काती अनग अपने को अपहदान दाती जपै म्यान ते वीर तो को सड़क बने काल के सिंध बकै कड़क के सिंध पक्का करतका तसा खेत में हाथ ले तो है सूरे फिरे सामो है सिद्ध सवंत सूरे करे हाथ दुआ काट के म्यान में ते फते पाए हैं वीर मैदान में ते कटक शत्र के अगर हुए फट बाह बरे देव कन्या देव कंत चाहे महासमर में जो करे हाथ जेते सुर्गवास में भोगे बर्थ तेते समर समोहे शीश तो पहचड़ हवे महाभूप हवे औतरे राज पावे तुझे पूज है वीर बानैत क्षत्री महाखड़ग धारी महातेज अत्री बड़ा पीर सोप्रात अष्टोत्तर जात को करे रुद्र काली नमस्कार ताल को रुद्र मंजनी बिंजनी है अगौती सदा जय सदा जय भगवती तू ही निशानी रुद्र मंजनी बिंजनी है अगौती सदा जय भगवती सदा दाहने दास को दान दीजै गुरु शाह को गोविंद की रख लीजै ये अस्त्रोत गुर दशमेश है लिखियो बीज निज ग्रंथ विशेष अब चल नगर सुप्र ने तिखियो 1752 में लिखे तू ही निशानी नमस्कार मूर्ति रंग तो भंगम तू ही निशानी जीत की नमस्कारं मूर्तिरं तुफंगं नमो खग अदगं अभेयं अभंगं गदायं दृष्टं नमो सैथियं जिने तुलियं वीर बियो न बियं नमो तीर तोपं जिने सतर कोपं नमो तोप पटं जिने दुष्ट दत्तं जिते शस्त्र नामं नमस्कार तामं जिते अस्त्र भेयं नमस्कार तेयं तू ही निशानी जीत की आज तू ही जग दी गुरु की संगत जी ए सुंदर बचन पवित्र पावन बचन पातशाह दे पातशाह कलगी धर पिता गुरु गोबिंद सिंह महाराज साहब जी दे उच्चारण कीते हुए जिस वेले गुरु का खालसा लाडलियां फौजां मैदाने जंग दे विच नीला बाणा पहन करके दुष्टां दे नाल जालमां दे नाल युद्ध करदियां ने भाई गुरदास सिंह जी ने बस बड़े सुंदर बचन लिखे ने गुर गोबिंद हुए प्रगटिया दसवें अवतारा जिन अलख अकाल निरंजना जप्यो करतारा निज पंथ चलायो खालसा धर तेज करारा सिर केस धार गए खड़ग को सब दुष्ट पछारा सीर जत की कछ पैर पकड़ियो हथियारा सच फतेह बुलाई गुरु की जीतियो रण पारा जब सब दुष्ट करण को घेर कर कीजै प्रहारा आखो सतनाम दुष्टा नु घेर करके जालमा दे हाथ खड़े करा दे ए खालसे नु बनाउंदी आखो सतनाम सब दुष्टन को घेर कर कीजै प्रहारा यो उपदे सिंह भुजंगीए नी नंबर धारा तुरक दुष्ट सब शह किए हर नाम उचारा तेर आगे कोई ना ठहरियो भागे सरदारा जह राजे शाह अमीर ने होए सब शारा फिर सुनकर ऐसी धमक को कंप है गिर पारा तब सब धरती हल चल गई छाटे घर बारा यो ऐसे धुंध खलेस में खपियो संसारा त
ਮਹਿ ਬਿਨ ਸਤਿਗੁਰ ਕੋ ਹੈ ਨਹੀਂ ਪੈ ਕਾ ਕਣਹਾਰਾ ਗਹਿ ਐਸੇ ਖੜਗ ਦਿਖਾਇਨ ਐਸੇ ਖੜਗ ਦੇ ਜੌਹਰ ਦਿਖਾਏ ਖਾਲਸੇ ਦੇ ਵੈਰੀਆਂ ਨੂੰ ਕੋ ਸਕੈ ਨਾ ਝੇਲਾ ਕੋ ਚੱਲ ਨਹੀਂ ਪਾਉਂਦਾ ਡਰਪੋਕ ਬਣ ਕੇ ਗਿੱਦੜ ਬਣ ਕੇ ਭੱਜ ਜਾਂਦੇ ਨੇ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਤੂੰ ਹੀ ਨਿਸ਼ਾਨੀ ਨਮਸਕਾਰਿੰਗ ਮੋਰ ਤੀਰੰਗ ਤੁਫੰਗੰ ਪਾਤਸ਼ਾਹ ਕਹਿੰਦੇ ਮੇਰੀ ਨਮਸਕਾਰ ਹੈ ਤੀਰ ਨੂੰ ਤੁਫੰਗੰ ਬਦੂਕ ਨੂੰ ਨਮੋ ਖਗ ਅਧਗੰ ਅਭੇਯੰ ਅਭੰਗੰ ਖਗ ਅਧਗੰ ਅਭੇਯੰ ਅਭੰਗੰ ਸ੍ਰੀ ਸਾਹਿਬ ਨੂੰ ਜੋ ਨਾ ਟੁੱਟਦੀ ਹੈ ਨਾ ਵਿੰਨੀ ਜਾਂਦੀ ਹੈ ਮੈਦਾਨੇ ਜੰਗ ਨੂੰ ਸੁੰਦਰ ਬਣਾ ਦਿੰਦੀ ਹੈ ਮੇਰੀ ਨਮਸਕਾਰ ਹੈ ਸ੍ਰੀ ਸਾਹਿਬ ਨੂੰ ਗਦਾਇਨ ਗ੍ਰਿਸ਼ਟੰਗ ਨਮੋ ਸਹਿਤ ਵੱਡੀ ਭਾਰੀ ਗਦਾ ਗੁਰਜ ਨੂੰ ਨਮਸਕਾਰ ਹੈ ਨਮੋ ਸਹਿਥੀਅੰਗ ਬਰਸੀ ਨੂੰ ਨਮਸਕਾਰ ਹੈ ਜਿਹਨੇ ਤੁਲੀਅੰਗ ਬੀਰ ਬੀਓ ਨਾ ਬੀਓ ਤੇ ਜਿਹਦੇ ਤੁਲ ਬਰਾਬਰ ਕੋਈ ਯੋਧਾ ਮੈਦਾਨੇ ਜੰਗ ਵਿੱਚ ਖੜਦਾ ਨਹੀਂ ਆਖੋ ਸਤਨਾਮ ਨਮੋ ਤੀਰ ਤੋਪੰਗ ਜਿਹਨੇ ਸਤਰ ਕੋਪੰਗ ਤੀਰ ਨੂੰ ਨਮਸਕਾਰ ਹੈ ਜਿਹਨੇ ਦੁਸ਼ਮਣਾਂ ਨੂੰ ਡਾਂਟਿਆ ਹੈ ਜਿਹੜਾ ਦੁਸ਼ਮਣਾਂ ਦਾ ਨਾਸ਼ ਕਰਦਾ ਨਮੋ ਤੀਰ ਤੋਪੰਗ ਜਿਹਨੇ ਸਤਰ ਕੋਪੰਗ ਨਮੋ ਤੀਰ ਤੋਪੰਗ ਜਿਹਨੇ ਸਤਰ ਕੋਪੰਗ ਨਮੋ ਧੋਪ ਪਟੰਗ ਜਿਹਨੇ ਦੁਸ਼ਟ ਦਟੰਗ ਧੋਪ ਪਟੰਗ ਇੱਕ ਬਿਲਕੁਲ ਸਿੱਧੀ ਤਲਵਾਰ ਹੋਇਆ ਕਰਦੀ ਹੈ ਸ੍ਰੀ ਸਾਹਿਬ ਨਿਹੰਗ ਸਿੰਘਾਂ ਕੋਲ ਅਜੇ ਵੀ ਹੈ ਪੁਰਾਤਨ ਸ੍ਰੀ ਸਾਹਿਬ ਨਿਹੰਗ ਸਿੰਘਾਂ ਦੇ ਕੋਲ ਮੈਂ ਦਰਸ਼ਨ ਕੀਤੇ ਨੇ ਇਹ ਉਹਦਾ ਨਾਮ ਹੈ ਨਮੋ ਧੋਪ ਪਟੰਗ ਜਿਹਨੇ ਦੁਸ਼ਟ ਦਟੰਗ ਜਿਹੜੀ ਦੁਸ਼ਟਾਂ ਨੂੰ ਵੰਗਾਰਦੀ ਹੈ ਡੱਕਦੀ ਹੈ ਕੋਈ ਖਾਲਸੇ ਵੱਲ ਅੱਖ ਨਹੀਂ ਪਟਦਾ ਜਿੱਤੇ ਸ਼ਸਤਰ ਨਾਮ ਨਮਸਕਾਰ ਤਾਮੰ ਜਿੱਤੇ ਅਸ਼ਤਰ ਭੇਯੰ ਮਰਕ ਜਿਤਨੇ ਵੀ ਸ਼ਸਤਰ ਨੇ ਮੇਰੀ ਨਮਸਕਾਰ ਹੈ ਅਸ਼ਕਪਾਲ ਖੰਡੋ ਖੜਗ ਤੁਕ ਤਬਰ ਆਰ ਤੀਰ ਸਹਿਬ ਸਰੋਹੀ ਸਹਿਤੀ ਜਹ ਹਮਾਰੇ ਪੀਰ ਤੀਰ ਤੂੰ ਹੀ ਸਹਿਤੀ ਤੂੰ ਹੀ ਤੂੰ ਹੀ ਤਬਰ ਤਲਵਾਰ ਨਾਮ ਤਿਹਾਰੋ ਜੋ ਜਪੈ ਭਏ ਸਿੰਧ ਪਪਾਰ ਕਾਲ ਤੂੰ ਹੀ ਕਾਲੀ ਤੂੰ ਹੀ ਤੂੰ ਹੀ ਤੇਗ ਆਰ ਤੀਰ ਤੂੰ ਹੀ ਨਿਸ਼ਾਨੀ ਜੀਤ ਕੀ ਆਜ ਤੂੰ ਹੀ ਜਗੀ ਮੇਰੀ ਨਮਸਕਾਰ ਹੈ ਜਿੱਤੇ ਅਸ਼ਤਰ ਭੇਯੰ ਨਮਸਕਾਰ ਦੇ ਅਸ਼ਤਰ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਵਗਾ ਕੇ ਮਾਰੇ ਜਾਂਦੇ ਨੇ ਚੱਕਰ ਵਗਾ ਕੇ ਮਾਰਿਆ ਜਾਂਦਾ ਹੈ ਬੰਬ ਵਗਾ ਕੇ ਮਾਰਿਆ ਜਾਂਦਾ ਹੈ ਇਹ ਉਹਨਾਂ ਦਾ ਨਾਮ ਹੈ ਜਿੱਥੇ ਅਸਤਰ ਭੇਯੰ ਨਮਸਕਾਰ ਤਿਅੰ ਤੂੰ ਹੀ ਨਿਸ਼ਾਨੀ ਅਸ ਕਿਰਪਾ ਧੁੱਪ ਤਬ ਸੈਫ ਸਰੋਹੀ ਜਹ ਹਮਾਰੇ ਸੈਫ ਸਰੋਹੀ ਸੈਥੀ ਯਹ ਹਮਾਰੇ ਪੀਰ ਤੁਮੀ ਨਿਸ਼ਾਨੀ ਜੀਤ ਕੀ ਆਜ ਤੁਮੀ ਜਗ ਪੀਰ ਆਜ ਤੁਮੀ ਜਗ ਪੀਰ ਆਜ ਤੁਮੀ ਜਗ ਪੀਰ ਤਨ ਤਨ ਬਾਣ ਛੱਡ ਕਲਗੀ ਧਰ ਸ਼ਰਾਰਾਰਾਰਾਰਾਰਾ ਸਾਰ ਜਾਵਤ ਤੀਰ ਲਗਤ ਗਿਰਤ ਰਣ ਮਾਹੇ ਸੂਰਬੀਰ ਤੀਰ ਸੰਕਾਰ ਸੁਨ ਮਰਤ ਅਨਕ ਨਰ ਤਨ ਤਨ ਬਾਣ ਛੱਡ ਕਲਗੀ ਧਰ ਤਨਾ ਨਾਨਾ ਤੜਫਤ ਮਹੀਨ ਸੰਗ ਅਗਨਤ ਲੁਪਤ ਨਾਦਰ ਦੀਮ ਨਾਦਰ ਦੀਮ ਨਦੀ ਸਭ ਸੁਨ ਫਿਰਤ ਤਾਥਈ ਤਾਥਈ ਤੁਕ ਦੋ ਦੇ ਥਰਾਰਾਰਾ ਥਾਰ ਥਾਰ ਕੰਪਤ ਘਟ ਹੀ ਹੈ ਗੰਦਰ ਬਾਬਾ ਰਾਜਨ ਤਨ ਹੇ ਕਲਗੀ ਧਰ ਧਨ ਧਨ ਬਾਣ ਛਾੜਤ ਕਲਗੀ ਜਿਸ ਵੇਲੇ ਮੇਰੇ ਕਲਗੀ ਧਰ ਪਾਤਸ਼ਾਹ ਮੈਦਾਨੇ ਜੰਗ ਦੇ ਤੀਰਾਂ ਦੀ ਵਰਖਾ ਕਰਦੇ ਸਨ ਤੇ ਵੈਰ ਦੀਆਂ ਵੈਲੀਆਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਸੀ ਲੱਭਦਾ ਸੋ ਸਭ ਸੰਗਤ ਜੀ ਜੋ ਗੁਰੂ ਕਲਗੀ ਧਰ ਸਾਹਿਬ ਸੱਚੇ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਮਾਰਨ ਦਾ ਤੁਹੀਆ ਕੀਤਾ ਸੀ ਤੈਨੂੰ ਇੱਕ ਐਸੀ ਕਲਮ ਦੇ ਨਾਲ ਮਾਰਾਂਗੇ ਤੂੰ ਤਰਸ ਤਰਸ ਕੇ ਮੌਤ ਨੂੰ ਮੰਗੇਗਾ ਤੇ ਮੌਤ ਨਹੀਂ ਆਵੇਗੀ ਉਹ ਜਫਰਨਾਮਾ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਲਿਖਿਆ ਮੈਂ ਚੰਦ ਲਈਨਾ ਆਪ ਜੀ ਦੇ ਨਾਲ ਸਾਂਝੀਆਂ ਕਰਦਿਆਂ ਫਿਰ ਮੇਰਾ ਟਾਈਮ ਸਮਾਪਤ ਹੈ ਇੱਕ ਓਮਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਜਫਰਨਾਮਾ ਕਮਾਲੇ ਕਰਾਮਾ ਕਾਇਮ ਕਰੀਮ ਰਜਾ ਬਖਸ਼ੋ ਰਾਜ ਹਾਕੁਨ ਰਹੀਮ ਅਮਾ ਬਖਸ਼ ਬਖਸ਼ ਬਖਸ਼ਿੰਦਾ ਹੈ ਉਹ ਦਸਤਗੀਰ ਖਤਾ ਬਖਸ਼ ਰੋਜੀ ਦੇਹ ਦਿਲ ਕਦੀਰ ਸ਼ਾਹਿਰ ਸ਼ਾਹਿਰ ਖੂਬੀ ਦੇਹ ਰਹਿਣ ਨੂੰ ਕੇ ਬੇਗੁਨੂੰ ਬੇਚਨੂੰ ਚੂ ਬੇਨਮੂ ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼ ਖੁਦਾਬੰਦ ਬਖਸ਼ਿੰਦਾ ਐਸ਼ ਅਸ਼ ਬਾਰਾਂ ਸ਼ੇਰ ਨੇ ਜਿਹੜੇ ਜਫਰਨਾਮੇ ਦੇ ਉਹ ਮਹਾਰਾਜ ਸਾਹਿਬ ਨੇ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ ਮੈਂ ਚਾਰ ਆਪ ਜੀ ਨਾਲ ਸਾਂਝੇ ਕੀਤੇ ਨੇ ਉਸ ਤੋਂ ਅੱਗੇ ਮੁਖਾਦਬ ਔਰੰਗਜ਼ੇਬ ਨੂੰ ਹੱਕੇ ਯਾਰ ਬਾਸ਼ਦ ਚੇ ਦੁਸ਼ਮਨ ਕੁਨਦ ਅਗਰ ਦੁਸ਼ਮਣੀ ਰਾ ਬੇਤਨ ਕੁਨਦ ਹੁਮਾ ਰਾ ਕਸੇ ਸ਼ਾਇਆ ਆਇਦ ਵਜ਼ੀਰ
ਬਰੋ ਦਸਤਦਾਰ ਦਾ ਜਾਗ ਦਲੇਰ ਕਸੇ ਪੁਸ਼ਟ ਉਫਤਦ ਪਸ ਸ਼ੇਰ ਨਰ ਨਗੀਰਦ ਬੁਝੋ ਮੇਸੋ ਆਹੋ ਗੁਜਰ ਤੁਰਾ ਤੁਕਤਾ ਜੀ ਬਾਨ ਕਰੋ ਰਿਆ ਮਰਾ ਚਾਰਾ ਸਾ ਜੀ ਬਿਸ਼ਿਤ ਕੋ ਸਭਾ ਨਾ ਜੇਬਦ ਤੁਰਾ ਨਾਮੇ ਔਰੰਗ ਜ਼ੇਬ ਕੇ ਔਰੰਗ ਜ਼ੇਬਾ ਨਿਆਇਦ ਫਰੇਬ ਕੇ ਅਜਬ ਅਸ਼ਟ ਨਸਾਫੋ ਕੀ ਪਰਵਰੀ ਕੇ ਹੈ ਅਸ਼ਟ ਸਦ ਹੈ ਫਿਰ ਸਰਵਰੀ ਤੁਰਾ ਕਰ ਨਜ਼ਰ ਹਸ਼ਟ ਲਸ਼ਕਰ ਵਾਜਾਰ ਔਰੰਗ ਜ਼ੇਬ ਤੈਨੂੰ ਮਾਣ ਹੈ ਆਪਣੀਆਂ ਫੌਜਾਂ ਦਾ ਲਓ ਲਸ਼ਕਰ ਦਾ ਤੂੰ ਰਾਜਾ ਤੁਰਾ ਕਰ ਨਜ਼ਰ ਨਜ਼ਰ ਹਸ਼ਟ ਲਸ਼ਕਰ ਵਾਜਾਰ ਕੀ ਮਾਰਾ ਨਿਗਾਹ ਮੇਰੀ ਨਿਗਾਹ ਵਾਹਿਗੁਰੂ ਅਕਾਲ ਪੁਰਖ ਦੇ ਸ਼ੁਕਰਾਨੇ ਵਾਲਾ ਕੀ ਮਾਰਾ ਨਿਗਾਹ ਅਸ਼ਟ ਯੈਦਾ ਸ਼ੁਕਰ ਕਿ ਅੱਜ ਅਸ਼ਟ ਨਸਾਫੋ ਕੀ ਪਰਵਰੀ ਕਿ ਹੈ ਫਸਟ ਹੈ ਫਿਰ ਤੇਰਾ ਇਹ ਧਰਮ ਪਾਲਣਾ ਨਿਆ ਕਰਨਾ ਅਨੋਖਾ ਹੈ ਤੇਰੀ ਐਸੀ ਸਰਦਾਰ ਕਿਆ ਅਫਸੋਸ ਹੈ ਲਾਣਤ ਹੈ ਆਖੋ ਸਤਨਾਮ ਹਮੂ ਮਰਦ ਬਾਸ਼ਟ ਸਵੰਦ ਸੁਖਰ ਵਰਨਾ ਸਿੱਖ ਮੇ ਦਿਗਰ ਦਰਦ ਹਨ ਰੰਗ ਦੇ ਮਰਦ ਨੂੰ ਚਾਹੀਦਾ ਸੁਖਣ ਦਾ ਪੂਰਾ ਹੋਵੇ ਜੋ ਕਵੇ ਉਹ ਕਰੇ ਉਹਨੂੰ ਮਰਦ ਕਹਿੰਦੇ ਨੇ ਜਿਹੜਾ ਕਵੇ ਕੁਝ ਤੇ ਕਰੇ ਕੁਝ ਉਹਨੂੰ ਮਰਦ ਨਹੀਂ ਕਹਿੰਦੇ ਤੂੰ ਮਰਦ ਹੀ ਨਹੀਂ ਆਖੋ ਸਤਨਾਮ ਤੈਨੂੰ ਤੇਰੀਆਂ ਪੁਰਾਣ ਦੀਆਂ ਲਿਖੀਆਂ ਕਸਮਾਂ ਮੇਰੇ ਕੋਲ ਪਈਆਂ ਕਹਿੰਦੇ ਨਾਲ ਹੀ ਅਟੈਚਮੈਂਟ ਕਰਦੇ ਆ ਜਫਰਨਾਮੇ ਦੇ ਸਤਿਗੁਰੂ ਦੇ ਕੋਲ ਪਈਆਂ ਸਨ ਹਮ ਮਰਦ ਬਾਸ਼ ਸਵੰਦ ਸੁਖਣ ਵਾਰਨਾ ਸਿੱਖ ਮੇ ਦਿਗਰ ਦਰਦ ਹਾਨੇ ਦਿਗਰ ਚੇਹ ਮਰਦੀ ਕੀ ਅਖਗਰ ਖਮੋਸ਼ਾ ਕੁਨੀ ਕਿ ਆਕਸ਼ ਦਮਾਰਾ ਬਾ ਦੌਰਾ ਰੰਗਦੇਵ ਤੇਰੀ ਕੁਝ ਚੰਗਿਆਲੀਆਂ ਬੁਝਾਉਣ ਦੇ ਵਿੱਚ ਕੀ ਜਮਾ ਮਰਦੀ ਇਹਨਾਂ ਨੂੰ ਬੁਝਾਉਣ ਦਾ ਯਤਨ ਕਰਦਿਆਂ ਤੂੰ ਇੱਕ ਐਸੀ ਜਵਾਲਾ ਨੂੰ ਭੜਕਾ ਦਿੱਤਾ ਜਨਮ ਦੇ ਦਿੱਤਾ ਤੂੰ ਮੁੱਕ ਜਾਵੇਂਗਾ ਤੇਰਾ ਖਾਨਦਾਨ ਮੁੱਕ ਜਾਵੇ ਪਤਾ ਇਹ ਕਦੇ ਖਤਮ ਨਹੀਂ ਹੋਵੇਗੀ ਆਖੋ ਸਤਨਾਮ ਜੇ ਮਰਦੀ ਅਖਗਰ ਖਮੋਸ਼ਾ ਕੁਨੀ ਕਿ ਆਕਸ਼ ਦਮਾਰਾ ਬਾ ਦੌਰਾ ਕੁਨੀ ਚੁਨਾ ਆਪਸ਼ ਜੇਰੇ ਨਾਲ ਤਨੇ ਮੁਝੇ ਪੰਜਾਬ ਆਪ ਤਰਾ ਖੁਰਦਨ ਦੇਮ ਔਰੰਗਜ਼ੇਬ ਮੈਂ ਤੇਰੇ ਘੋੜੇ ਦੀ ਨਾਲਾਂ ਦੇ ਤਲਾ ਨਾਨਾ ਦੇ ਤਲੇ ਇੱਕ ਅਜਿਹੀ ਅੱਗ ਬਾਲ ਦੇਵਾਂਗਾ ਕਿ ਤੈਨੂੰ ਪੰਜਾਬ ਵਿੱਚੋਂ ਪਾਣੀ ਨਹੀਂ ਨਸੀਬ ਹੋਵੇਗਾ ਸੱਚ ਜਾਣਿਓ ਸਾਧ ਸੰਗਤ ਜੀ ਜਿਸ ਵੇਲੇ ਜਫਰਨਾਮਾ ਗਿਆ ਨਾ ਔਰੰਗਜ਼ੇਬ ਔਰੰਗਾਬਾਦ ਦੇ ਵਿੱਚ ਹੈ ਪੜਦਾ ਪਛਤਾਉਂਦਾ ਹੈ ਤੇ ਮੌਤ ਮੰਗਦਾ ਮੌਤ ਨਹੀਂ ਆਉਂਦੀ ਕਿਉਂਕਿ ਸਤਿਗੁਰੂ ਜੀ ਨੇ ਇੱਕ ਐਸਾ ਸ਼ਬਦਾਂ ਦਾ ਬਾਣ ਮਾਰਿਆ ਸੱਚ ਬਿਆਨ ਕੀਤਾ ਹੈ ਤੇ ਜਦੋਂ ਬੰਦੇ ਦੇ ਪਾਪ ਆ ਜਾਣ ਅੱਗੇ ਸਕਰੀਨ ਘੁੰਮਦੀ ਹੋਵੇ ਤਾਂ ਨੀਂਦ ਨਹੀਂ ਆਉਂਦੀ ਆਖੋ ਸਤਨਾਮ ਤੁਸੀਂ ਕਦੇ ਸੋਚੋ ਕਿਸੇ ਨਜਾਇਜ਼ ਕਿਸੇ ਦੇ ਚਪੇੜ ਵੀ ਵੱਜ ਜਾਵੇ ਤਾਂ ਰਾਤ ਨੂੰ ਬੰਦਾ ਸੌਂਦਾ ਨਹੀਂ ਯਾਰ ਇਹ ਮੇਰੇ ਤੋਂ ਗਲਤ ਹੋਇਆ ਗੱਲ ਮੈਨੂੰ ਮਾਫ਼ੀ ਮੰਗਣੀ ਚਾਹੀਦੀ ਹੈ ਜਾ ਕਰਕੇ ਜੇ ਮਰਦੀ ਕਿ ਅਖਗਰ ਖਮੋਸ਼ਾ ਕੁਨੀ ਕਿ ਆਕਸ਼ ਦਮਾਰਾ ਬਾ ਦੌਰਾ ਕੁਨੀ ਚੁਨਾ ਆਪਸੇ ਜੇਰੇ ਨਾਲ ਤਰੇ ਮਜੇ ਪੰਜਾਬ ਆਪ ਤਰਾ ਖੁਰਦਨ ਦੇਮ ਔਰੰਗਜ਼ੇਬ ਮੈਂ ਤੇਰੀ ਤੇਰੇ ਘੋੜੇ ਦੀ ਨਾਲਾਂ ਦੇ ਤਲੇ ਅਜਿਹੀ ਅੱਗ ਬਾਲ ਦੇਵਾਂਗਾ ਕਿ ਤੈਨੂੰ ਪੰਜਾਬ ਵਿੱਚੋਂ ਪਾਣੀ ਨਸੀਬ ਨਹੀਂ ਹੋਵੇਗਾ ਸੱਚ ਜਾਣਿਓ ਔਰੰਗਾਬਾਦ ਦੇ ਵਿੱਚ ਔਰੰਗਜ਼ੇਬ ਜਫਰਨਾਮਾ ਪੜ੍ਹਦਾ ਮੌਤ ਮੰਗਦਾ ਤੇ ਮੌਤ ਨਹੀਂ ਆਉਂਦੀ ਫਿਰ ਆਖਰ ਨੂੰ ਪੜ੍ਹਦਾ ਪੜ੍ਹਦਾ ਖਤਮ ਹੋ ਗਿਆ ਆਖੋ ਸਤਨਾਮ ਪੰਜਾਬ ਦਾ ਪਾਣੀ ਨਹੀਂ ਉਹਦੇ ਭਾਗਾਂ ਵਿੱਚੋਂ ਆ ਜੇ ਮਰਦੀ ਕਿ ਅਖਗਰ ਖਮੋਸ਼ਾ ਕੁਨੀ ਕਿ ਆਤਸ਼ ਦਮਾਰਾ ਬਾ ਦੌਰਾ ਕੁਨੀ ਕਿਉਂ ਨਾ ਆਪਸੇ ਜੇਰੇ ਨਾਲ ਤਰੇ ਮੁਝੇ ਪੰਜਾਬ ਆਪ ਤਰਾ ਖੁਰਦਨ ਦੇਮ ਬਾਸ਼ ਗੰਦੇ ਤਪੀ ਤਬਾਰੇ ਨਮਾਜ਼ ਮਰਾ ਜੁੱਦ ਬਾ ਸ਼ਮਸ਼ੀਰ ਕਾਰੇ ਨਮਾਜ਼ ਔਰੰਗਜ਼ੇਬ ਮੈਨੂੰ ਤੇਰੀਆਂ ਝੂਠੀਆਂ ਸੋਹਾਂ ਸੁਗੰਧਾਂ ਤੇ ਕੋਈ ਵਿਸ਼ਵਾਸ ਕੋਈ ਇਤਬਾਰ ਨਹੀਂ ਤੂੰ ਝੂਠਾ ਹੈ ਤੂੰ ਫਰੇਬੀ ਹੈ ਤੂੰ ਧਰਮ ਦੇ ਨਾਲ ਕਲੰਕ ਹੈ ਔਰ ਮੈਨੂੰ ਕਿਰਪਾਨ ਤੋਂ ਹੱਥ ਕਿਰਪਾਨ ਤੇ ਹੱਥ ਪਾਉਣ ਤੋਂ ਸਵਾਰੇ ਸ਼੍ਰੀ ਸਾਹਿਬ ਤੇ ਹੱਥ ਪਾਉਣ ਤੋਂ ਸਵਾਰੇ ਤੂੰ ਚਾਰਾ ਹੀ ਨਹੀਂ ਨਜ਼ਰ ਆਉਂਦਾ ਆਖੋ ਸਤਨਾਮ ਜੇ ਮਰਦੀ ਕਿ ਅਖਗਰ ਖਮੋਸ਼ਾ ਕੁਨੀ ਕਿ ਆਕਸ਼ ਦਮਾਰਾ ਬਾ ਦੌਰਾ ਕੁਨੀ ਚੁਨਾ ਆਪਸੇ ਜੇਰੇ ਨਾਲ ਤਹਿਮ ਜੇ ਪੰਜਾਬ ਆਪ ਤਰਾ ਖੁਰਦਨ ਦੇ ਬਾਸ ਗੰਦੇ ਤੋ ਇਤਬਾਰੇ ਨਮਾਦ ਮਰਾ ਜੁਜ ਬਾ ਸ਼ਮਸ਼ੀਰ ਕਾਰੇ ਨਮਾਦ ਕਿ ਬਖਸ਼ਿਸ਼ ਕਬੀਰ ਅਸਤ ਦਰਜੰਗੇ ਕਹੋ ਮਲਾਇਕ ਸਿਫਤ ਤੋ ਸਰਈਆ ਸਿਕਾਓ ਕਿ ਰੋਸ਼ਨ ਜ਼ਮੀਰ ਅਸਤ ਹੁਸਨਲ ਜਮਾਲ ਖੁਦਾਵੰਦ ਬਖਸ਼ਿੰਦਾ ਏ ਮੁਖੋ ਮੁਲਕ ਮਾਲ ਗੁਰਸਰਾ ਕੇ ਕਾਰੇ ਕੁਨਾ ਦੋ ਚਿਹਰ ਨਾਲ ਕਿ ਦਹਿਲਕ ਬਰਾਇਦ ਬਰੋ ਬੇ ਖਬਰ ਮਰਾ ਇਤਬਾਰੇ ਬਰੀ ਹਰ ਪ੍ਰੇਸ਼ਤ ਕਿ ਏਜਦ ਗਵਾਹ ਅਸਤੋ ਯਜਦਾ ਯਕੀਸ਼ ਜਿਹਾ ਸ਼ੁੱਧ ਕੇ ਤੂੰ ਬਚਾਂਗਾ ਕੁਛ ਤੇ ਚਾਰ ਕਿ ਬਾਕੀ ਬਿਮਾਦਸਤ ਪੇਚੀ ਦੇ ਬਾਅਦ ਚੂੰ ਕਾਰ ਅੱਜ ਹਮਾ ਹੀ ਉੱਤੇ ਦਰ ਗੁਜਸ਼ਟ ਹਲਾਲ ਅਸ਼ਟ ਗੁਰਦਰ ਬਾ ਸ਼ਮਸ਼ੀਰ ਦਸਤਾ ਕੋ ਸਤਨਾ ਔਰੰਗਜ਼ੇਬ 40 ਭੁੱਖੇ ਭਾਣੇ ਕੀ ਕਰ ਸਕਦੇ ਸਨ ਜਿਨ੍ਹਾਂ ਤੇ ਅਚਨ ਕੇ 10 ਲੱਖ ਫੌਜ ਆ ਪਵੇ ਪਰ ਦੇਖ ਉਹਨਾਂ 40 ਨੇ ਤੇਰੇ 10 ਲੱਖ ਦੇ ਕਿਵੇਂ ਦੰਦ ਖੱਟੇ ਆਖੋ ਸਾ ਖੱਟੇ ਕੀਤੇ ਆਖੋ ਸਤਨਾਮ ਤੇਰੀ ਨੀ ਕਿਸੇ ਨੇ ਵੀ ਈਣ ਮੰਨੀ ਚੂੰ ਕਾਰ ਅੱਜ ਹਮਾਰੇ ਉੱਤੇ ਦਰ ਗੁਜਸ਼ਟ ਹਲਾਲ ਅਸਤ ਗੁਰਦਲ ਬਾ ਸ਼ਮਸ਼ੀਰ ਦਸਤ ਜਦੋਂ ਦਲੀਲ ਅਪੀਲ ਕਾਨੂੰਨ ਖਤਮ ਹੋ ਜਾਵੇ ਤੇ ਸਾਸਰੀ ਜੀ ਫਿਰ ਤਲਵਾਰ ਪਕੜ ਕੇ ਮੈਦਾਨੇ ਜੰਗ ਦੇ ਵਿੱਚ ਛਤਰੀ ਤੋਂ ਕੂਤ ਹੋ ਬਾਹਮਣ ਕੋ ਨੇ ਕਹਿ ਤਪ ਆਵਤ ਹੋ ਜੋ ਕਰੋ ਅਰ ਔਰ ਜੰਜਾਲ ਜਿਤੋ ਗ੍ਰਹਿ ਕੋ ਤੁਹ ਤਿਆਗ ਕਹ ਚਿਤ ਤਾ ਮੈਂ ਤੁਹਾਨੂੰ ਅਬਰੀਜ ਕਹਿੰਦੇ ਹੋ ਵਾਹ ਹਮ ਕੋ ਜੋ ਹੋ ਬਿਨਤੀ ਕਰ ਜੋ ਕਰੋ ਜਬ ਆਉ ਕੀ ਔਦ ਨਿਧਾਨ ਬਣੈ ਅਤ ਹੀ ਰਣ ਮੈਂ ਤਬ ਜੂਝ ਮਨੋ ਆਖੋ ਸਤਨਾਮ ਫਿਰ ਮੈਦਾਨੇ ਜੰਗ ਦੇ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕਰਨਾ ਗੁਰੂ ਕਲਗੀਧਰ ਪਾਤਸ਼ਾਹ ਦੀ ਖੁਸ਼ੀ ਹੈ ਆਖੋ ਸਤਨਾਮ ਸ੍ਰੀ ਵਾਹਿਗੁਰੂ ਸੋ ਇਤਨੇ ਬਚਨ
ਸੋ ਮੇਰੇ ਪ੍ਰਵਾਨ ਕਰਨ ਲਈ ਟਾਈਮ 5-7 ਮਿੰਟ ਮੈਂ ਵੱਧ ਲੈ ਗਿਆ। ਮੈਂ ਇਹਨਾਂ ਨੂੰ ਕਿਹਾ ਸੀ ਜੇ ਦਸਵੇਂ ਪਾਤਸ਼ਾਹ ਦੀ ਬਾਣੀ ਸੁਣੀ ਫਿਰ ਘੰਟਾ ਕੁ ਟਾਈਮ ਦਿਓ ਤੇ ਸੰਗਤ ਅੱਗੇ ਬੈਠੀ ਹੋਵੇ ਤੇ ਫਿਰ ਪਤਾ ਲੱਗਦਾ ਦਸਵੇਂ ਪਾਤਸ਼ਾਹ ਨੇ ਸਾਡੇ ਵਾਸਤੇ ਕੀ ਕੁਝ ਨਹੀਂ ਕੀਤਾ। ਸਾਨੂੰ ਪਤਾ ਹੀ ਨਹੀਂ, ਜਿਨ੍ਹਾਂ ਨੇ ਪੜ੍ਹਿਆ ਨਹੀਂ ਉਹ ਰੌਲਾ ਪਾਈ ਜਾਂਦੇ ਨੇ। ਉਹ ਪੜ੍ਹ ਕੇ ਲਓ ਪਹਿਲਾਂ, ਆਪਣੇ ਦਿਮਾਗ ਦੇ ਨਾਲ ਵਿਚਾਰੋ ਤਾਂ ਸਹੀ ਦਸਵੇਂ ਪਾਤਸ਼ਾਹ ਨੇ ਕੀ ਕੁਝ ਸਾਡੇ ਲਈ ਨਹੀਂ ਕੀਤਾ। ਉਹ ਆਪਣਾ ਸਾਰਾ ਪਰਿਵਾਰ ਹੀ ਸਾਡੇ ਲਈ ਵਾਰ ਦਿੱਤਾ, ਐਸੀ ਰਚਨਾ ਕੀਤੀ ਹੈ ਕਿ ਉਹਦੇ ਤੇ ਵੀ ਸਾਡੇ ਭੁਲੱਖੜ ਲੋਕ, ਅਨਪੜ੍ਹ ਲੋਕ ਜਿਨ੍ਹਾਂ ਦੀ ਬੁੱਧੀ ਭ੍ਰਿਸ਼ਟ ਹੋ ਚੁੱਕੀ ਉਂਗਲ ਕਰਦੇ ਨੇ। ਬੜੀ ਮਾੜੀ ਗੱਲ ਹੈ। ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਦੀ ਉਹਨਾਂ ਤੇ ਖੁਸ਼ੀ ਨਹੀਂ। ਆਖੋ ਸਤਨਾਮ, ਜੇ ਖੁਸ਼ੀਆਂ ਲੈਣੀਆਂ ਤੇ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਦਾ ਵਚਨ ਮੰਨ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਚਾਹੀਦਾ। ਜੇ ਤੂੰ ਮੇਰਾ ਵਿਰਹ ਹੈ ਸਭ ਜਗ ਤੇਰਾ ਹੋਏ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।